ਜੀ ਅਸਲਾਮ ਵਾਲੇਕਮ ਦੋਸਤੋ, ਮੈਂ ਤੁਹਾਡਾ ਆਪਣਾ ਅਕਮਲ ਭਰਾ ਦਿੰਦਾ, ਮੇਰੇ ਨਾਲ ਬੈਠ ਜਨਾਬ ਪਾਕਿਸਤਾਨ ਦੀ ਮਸ਼ਹੂਰ ਤਰੀਨ ਆਵਾਜ਼ ਭਾਈ ਸੇਵ ਸਿੰਘ ਸਾਹਿਬ, ਨਾਲ ਸੋਸ਼ਲ ਮੀਡੀਆ ਸਟਾਫ ਭਾਈ ਲੈਂਸ ਜਵੇਦ ਖਰਲ ਸਾਹਿਬ, ਦੋ ਚਾਰ ਸ਼ੇਰਾਂ ਦੀ ਹਾਜ਼ਰੀ। ਅਗਰ ਵੀਡੀਓ ਪਸੰਦ ਆਵੇ ਤਾਂ ਜਨਾਬ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਸਹੀ ਭਾਈ ਨਜ਼ਰ ਇੱਕ ਥੋੜ੍ਹਾ, ਉਸ ਤੋਂ ਬਾਅਦ ਭਾਈ ਸੇਵ ਸਿੰਘ ਸਾਹਿਬ ਸੁਣਾਉਣਗੇ। ਭਾਈ ਅਸਿਫ ਸਾਹਿਬ, ਸਾਡੇ ਮੋਹਰ ਨੂੰ ਸਮਝਾਇਆ ਸਾਡਾ ਥੋੜ੍ਹਾ ਹੈ ਕਿ ਮਤਾਂ ਇੱਕ ਦੇ ਦਿੱਤੀਆਂ ਸੰਭਲ ਵੰਜਾ, ਡੱਕੇ ਦੋ ਕਮਜ਼ੋਰ ਨੂੰ ਦੇ ਲੈ, ਇੱਕ ਡਾਂਗ ਆਨਾਮ ਦੀ ਖੁਦ ਨੱਪ ਲੈ, ਤੂੰ ਵੀ ਕਿਸੇ ਸ਼ਾਹਜ਼ੋਰ ਨੂੰ ਦੇ ਲੈ, ਤੇ ਨਾ ਵੇਖ ਮੁਦਈ ਦੇ ਜੁੜੇ ਹੋਏ ਹੱਥ, ਛੋਟਾ ਸਾਰੀਆਂ ਚੋਰ ਨੂੰ ਦੇ ਲੈ, ਤੇਰਾ ਬੰਦਾ ਬੰਦਾ ਗਾ ਕੇ ਰੁਸਤਮ ਜਾਇਆ, ਆਪਣਾ ਦਿਲ ਕਿਸੇ ਹੋਰ ਨੂੰ ਦੇ ਲੈ। ਪੀੜਾ ਅੰਦਰ ਨੂੰ ਖਾ ਸਕੇ, ਦੁੱਖ ਕਈ ਨੂੰ ਦੱਸਦੇ ਆ ਡਿੱਠੇ, ਭਾਵੇਂ ਪੀੜਾ ਅੰਦਰ ਨੂੰ ਖਾ ਸਕੇ, ਦੁੱਖ ਕਈ ਨੂੰ ਦੱਸਦੇ ਆ ਡਿੱਠੇ, ਅਜ਼ਮਾਇਸ਼ ਦੇ ਨੇਜ਼ੇ ਜਲ ਜਲ ਕੇ ਦੱਸ ਫਿਰ ਚੂ ਦੱਸਦੇ ਡਿੱਠੇ, ਤੇ ਵੱਧ ਜਦਣ ਦਾ ਦਰ ਨੂੰ ਜਾੜਿਆ ਈ, ਕਈ ਟੇਕ ਤੇ ਵਸਦੇ ਆ ਡਿੱਠੇ, ਆਈਆ ਆਖਿਆ ਆਈਆ ਰੋਂਦਾ ਵਾ ਤੋਂ ਮੈਨੂੰ ਮੁੜ ਕੇ ਦੱਸਦੇ ਡਿੱਠੇ। ਦਿਲ ਵਿੱਚ ਹੋਇਆ ਸ਼ੋਰ ਫੜ ਲਿਆ, ਦਿਲ ਵਿੱਚ ਹੋਇਆ ਸ਼ੋਰ ਫੜ ਲਿਆ, ਅੱਜ ਨੈਣਾ ਨੇ ਸ਼ੋਰ ਫੜ ਲਿਆ, ਬੀਬਾ ਸੱਜਣ ਪੀਰ ਤੇ ਨਹੀਂ ਨਾ, ਇੱਕ ਛੱਡਿਆ ਤੇ ਹੋਰ ਫੜ ਲਿਆ, ਉਹ ਜਾਂਦੀ ਵਾਰੀ ਕੁੱਝ ਤੇ ਦੱਸ ਜਾ, ਜੇ ਯਾਦਾਂ ਨੇ ਜ਼ੋਰ ਫੜ ਲਿਆ, ਜਦ ਸੁਣਿਆ ਨਾ ਤੱਕਿਆ ਗੋਰ, ਚੰਨ ਨੇ ਆਪ ਚਕੋਰ ਫੜ ਲਿਆ। ਜੀ ਬਈ ਮਸਲਮ ਕਿ ਸਹਿ ਫਖਰ ਹੋਇਆ ਮੈਨੂੰ ਕਿਸਮਤ ਤੇ, ਸਹਿ ਫਖਰ ਹੋਇਆ ਮੈਨੂੰ ਕਿਸਮਤ ਤੇ, ਸੁਲਾ ਸਜਣਾ ਨਾਲ ਸਭਾਓ ਵੇ, ਤੇ ਮੇਰੇ ਨਾਲ ਕਿਆ ਸੰਗਤ ਰਸਾਈ ਕੀਤੀ, ਮੇਰੇ ਦੁਸ਼ਮਣਾਂ ਨਾਲ ਖਪਾਓ ਵੇ, ਤੇ ਅੱਖੀ ਸਾਵਣ ਲਾਇਆ ਕੁਛ ਨਾ ਤੂੰ, ਮੇਰੀ ਜ਼ਿਆ ਮਨਜ਼ੂਰ ਦੁਆ ਹੋ ਗਈ, ਆਈ ਖਾਬ ਦੇ ਵਿੱਚ ਕੋਈ ਦੀਦ ਹੁੰਦੀ, ਜਦ ਉੱਠ ਉਮੀਦ ਕਦਾ ਕਿਆ ਮਾਨ ਕੋਈ ਸੁਣਦਾ ਕਿ ਦੁਕਾਨਾਂ ਹੁੰਦੀਆਂ ਸਬਰ ਜ਼ਬਰ ਨਵੀ ਉਦੋਂ ਤੇਰੇ ਇੱਕ ਇਸ਼ਾਰੇ ਤੇ, ਜੇ ਕੋਈ ਜ਼ਿੰਦਗੀ ਵਾਰੇ ਤੇ, ਅਗਲਾ ਸ਼ੇਰ ਬੜਾ ਪਿਆਰਾ ਸੀ, ਚਾਰੇ ਤੜਪੇ ਲਾਰੇ ਤੇ, ਚੰਨ ਚਾਨਣੀ ਤਾਰੇ ਤੇ, ਤੇਰੇ ਇੱਕ ਇਸ਼ਾਰੇ ਤੇ, ਜੇ ਕੋਈ ਜ਼ਿੰਦਗੀ ਵਾਰੇ ਤੇ, ਚਾਰੇ ਤੜਪੇ ਲਾਰੇ ਤੇ, ਚੰਨ ਚਾਨਣੀ ਤਾਰੇ ਤੇ, ਕਿਆ ਕਹੇ ਕੌਣ ਮਤਲਬ ਮੈਂ, ਤੇ ਬੰਦੇ ਦੇ ਵਿੱਚ ਅੱਲਾ ਹੈ, ਬੰਦੇ ਦੇ ਵਿੱਚ ਅੱਲਾ ਹੈ, ਬੰਦਾ ਬੰਦਾ ਮਾਰੇ ਬੰਦੇ ਦੇ ਵਿੱਚ ਅੱਲਾ ਹੈ, ਬੰਦਾ ਬੰਦਾ ਮਾਰੇ ਤੇ ਸੂਰਜ ਡੁੱਬ ਕੇ ਮਰ ਜਾਵੇ, ਜੇ ਤੂੰ ਵਾਲ ਖਿਲਾ ਦੇ। ਸਬਰ ਲਈ ਸਬਰ, ਸਬਰ ਸਬਰ ਦੇ ਇਹ ਗਜ਼ਲ ਆਉਂਦਾ ਕਿ ਗੰਗਾ ਹੈ ਜਾਂ ਮੱਕਾ ਹੈ,
ਗੰਗਾ ਹੈ ਜਾਂ ਮੱਕਾ ਹੈ, ਸਿੱਧਾ ਸਿੱਧਾ ਧੱਕਾ ਹੈ। ਹਾਏ ਹਾਏ ਹਾਏ, ਔਰ ਰੱਬ ਨੂੰ ਲੱਭਦੇ ਫਿਰਦੇ ਹੋ, ਰੱਬ ਕਿਸੇ ਦਾ ਸੱਕਾ ਹੈ, ਰੱਬ ਨੂੰ ਲੱਭਦੇ ਫਿਰਦੇ ਹੋ, ਰੱਬ ਕਿਸੇ ਦਾ ਸੱਕਾ ਹੈ, ਮੇਰਾ ਰਾਸ਼ਨ ਮਹੀਨੇ ਦਾ ਤੇਰਾ ਇੱਕੋ ਬੱਕਾ, ਮੇਰਾ ਰਾਸ਼ਨ ਮਹੀਨੇ ਦਾ ਤੇਰਾ ਇੱਕੋ ਬੱਕਾ ਕਰਨਾ ਤੇ ਸਿੱਧਾ ਖਾਧਾ ਬਿਆਨ ਦੇਣਾ, ਅੱਖ ਖਾਧਾ ਨਾ ਖਾਣ ਦੇਣਾ, ਦੇਣੀ ਵਿਚਲੀ ਗੱਲ ਤੇ ਧਿਆਨ, ਸਿੱਧਾ ਸਾਧਾ ਬਿਆਨ ਦੇਣਾ, ਅੱਖ ਖਾਧਾ ਨਾ ਖਾਣ, ਨਾ ਖਾਣ ਦੇਣਾ, ਸ਼ੇਰ ਸੁਣ ਕੇ ਦਾਤ ਨਹੀਂ ਦੇਣੀ ਵਿਚਲੀ ਗੱਲ ਤੇ ਬਿਆਨ ਦੇਣਾ। ਜੀ ਉਸਤਾਦ ਨੇ ਮੋਤਰਮ ਨੂੰ ਸਮਝਾਇਆ ਸਾਹਿਬ ਨੇ ਥੋੜਾ, ਅੱਲਾ ਪਾਕ ਜੋ ਬਖਸ਼ਿਆ ਸੇਖ ਜੁਦਾਈ ਦਾ, ਇਹਦੇ ਮੈਂ ਜਰਦਾ ਉਹਦੇ ਉਹ ਜਰਦਾ ਹੈ, ਲੱਥੇ ਉਭਰੇ ਮਾਤਮ ਦੂਰੀਆਂ ਦੇ, ਇਹਦੇ ਮੈਂ ਕਰਦਾ ਉਹਦੇ ਉਹ ਕਰਦਾ ਹੈ, ਤੇ ਮੁੱਕੂ ਨਹੀਂ ਦਰਿਆ ਪਾਬੰਦੀਆਂ ਦੇ, ਇਹਦੇ ਮੈਂ ਤਰਦਾ ਉਹਦੇ ਉਹ ਕਰਦਾ ਹੈ, ਦੋਵੇਂ ਗੜ ਮਜਬੂਰ ਆ ਰੁਸਤਮ ਮਚਾਇਆ, ਇਹਦੇ ਮੈਂ ਮਰਦਾ ਉਹਦੇ ਉਹ ਮਰਦਾ ਹੈ, ਕਿ ਮੇਰਾ ਸਹੀ ਬਾਈ ਬਾਟਿਆ ਸਪੈਸ਼ਲੀ ਕਿ ਮੇਰਾ ਦਿਲ ਨਹੀਂ ਮੰਨਦਾ ਰਾ ਆ ਸਭ ਜਗ ਨਾਲ ਵਿਗਾੜੀ ਰੱਖਾ, ਕਰ ਨੇਕੀ ਇੱਕ ਤਸਵੀਰ ਚਦੇ ਤੁਹਾਡੇ ਮੁਲਕ ਨੂੰ ਸ਼ੇਰ ਕਿਹੜਾ ਹੱਥ ਨਹੀਂ ਜਰਦਾ ਮੈਂ, ਕਿਹੜੀ ਸਾਹ ਨਹੀਂ ਮਰਦਾ ਮੈਂ, ਹੱਸਣ ਵਾਲੀ ਗੱਲ ਤੇ ਵੀ ਹੱਸ ਨਹੀਂ ਸਕਿਆ ਕਰਦਾ ਮੈਂ, ਸ਼ੇਰ ਨੇ ਕਿਸਮਤ ਲੁੱਟਣ ਆਈ ਸੀ, ਕਿਸਮਤ ਲੁੱਟਣ ਆਈ ਸੀ, ਕਰਦਾ ਤੇ ਕੀ ਕਰਦਾ ਕਰਦਾ, ਉਹ ਖੁਦ ਮਰਿਆ ਵਾ ਤੇਰੇ ਤੇ, ਇੱਥੋਂ ਨਹੀਂ ਸਾ ਮਰਦਾ। ਚਲੋ ਚੱਲੀ ਚਾਰ ਰਕੀਬ ਜ਼ਿਆਜ ਦੀ, ਉਹਦੇ ਸ਼ਾਹ ਨੂੰ ਜਦਣ ਦੇ ਪਰਤਨ, ਮੈਨੂੰ ਬੇੜੀਓ ਲਾ ਦਿਆ ਕੰਡ ਕਰ ਗਏ ਉਹ ਪਾਰੋਂ ਜਦਣ ਦੇ ਪਰਤਨ। ਜੀ ਮੋਹਸਨ ਬਾਈ ਰਾਇਆ ਸਰ ਸਾੜੀ ਰੱਖਿਆ ਹਰ ਕਈ ਗਰਜ ਦੀ ਦੁੱਖ ਤੇ ਆਸ ਵੇਚਣਾ ਦੇ, ਜਿਹੜੇ ਅਕਮਲ ਹਾਂ ਤੂੰ ਨਾ ਲਾਂਦੇ, ਸਾੜੇ ਬਣ ਗਏ ਹਾਂ ਦੇ, 26 ਸਾਲ ਹਯਾਤੀ ਆਪਣੀ ਦੇ ਗੁਲ ਹੋ ਗਏ ਮਗਰ ਜਿਨਾਂ ਦੇ, ਆਇਆ ਕੋਈ ਨਹੀਂ ਪੁੱਛਣ ਦਾ ਵਾਰਿਸ ਨੂੰ ਬਿਮਾਰ ਵੀ ਲੈ ਕੇ ਡਿੱਠਾ, ਆਇਆ ਕੋਈ ਨਹੀਂ ਪੁੱਛਣ ਦਾ ਵਾਰਿਸ ਨੂੰ ਬਿਮਾਰ ਵੀ ਰਹਿ ਕੇ ਡਿੱਠਾ ਹੈ, ਲੱਤਾਂ ਛਿੱਕਦੀ ਰਹੀਏ ਰਈਅਤ ਮੁਨਾਫਿਕ ਸਰਦਾਰ ਵੀ ਰਹਿ ਕੇ ਡਿੱਠਾ, ਔਰ ਵਿੱਚੇ ਰੁਸਤਮ ਕੂੜ ਵੀ ਮਾਰਨ ਪਏ, ਸੁਚਿਆਰ ਵੀ ਰਹਿ ਕੇ ਡਿੱਠਾ ਹੈ, ਮੇਰੇ ਰੁਲਣ ਦਾ ਕਿਸੇ ਨੇ ਮੁੱਲ ਘਟਿਆ, ਮੈਂ ਪਾਰ ਵੀ ਰਹਿ ਗਿਆ। ਹਾਏ ਹਾਏ ਅੱਛਾ ਜੀ, ਜੰਮੂ ਕਲੀਮ ਸਾਹਿਬ ਰਵੀ ਤੇ
ਪਾਟਾ ਗਲਮਾ ਲੀਰੋ ਲੀਰ ਬਣਾਈ ਫਿਰਨਾ ਪਾਟਾ ਗਲਮਾ ਲੀਰੋ ਲੀਰ ਬਣਾਈ ਫਿਰਨਾ ਕਿਹਨੇ ਆਪਣੀ ਤਸਵੀਰ ਬਣਾਈ ਫਿਰਨਾ ਤੂੰ ਕੀ ਰੂਪਨਗਰ ਦਾ ਆਤਮ ਤਾਈ ਏ ਸਾਰਾ ਸ਼ਹਿਰ ਫਕੀਰ ਬਣਾਈ ਫਿਰਨਾ ਸੱਚ ਪੁੱਛੇ ਤੇ ਇਹ ਤੇਰੀ ਕਮਜ਼ੋਰੀ ਏ ਤੂੰ ਜਿਹਨੂੰ ਤਕਦੀਰ ਬਣਾਈ ਇੰਨੇ ਸੋਹਣੇ ਨੈਣ ਕਿਸੇ ਪਰ ਕੀ ਕਰੀਏ ਅੱਜ ਉਹ ਮਹਿਫਲ ਵਿੱਚ ਆਵਣਗੇ ਸਾਹਿਬ ਖੋ ਨਾ ਲੈਣ ਕਿਸੇ ਤੇ ਕਾਂ ਕਾਂ ਕੰਨੀ ਬਹਿ ਜਾਵੇ ਤੇ ਦਿਲ ਨੂੰ ਧੋਖੇ ਪੈਣ ਕਿਸੇ ਦੇ ਦੀਦਾਰ ਤੇ ਚੈਨ ਦਿਵਾ ਦੇ ਕੰਮ ਆ ਜਾ ਬੇਚੈਨ ਕਿਸੇ ਇੰਨੇ ਸੋਹਣੇ ਨੈਣ ਕਿਸੇ ਕੱਲ ਉਸ ਮਗਰੂਰ ਦੀ ਮਜਬੂਰ ਦੀ ਬਾਂ ਮਜਬੂਰ ਦਾ ਸਾਰਾ ਰੱਗ ਫੜਕਦੀ ਆਸਾਰਿਆਂ ਤੂੰ ਉਹਨੂੰ ਢੇਰ ਜੁਦਾਈ ਦਾ ਡਰ ਗੱਲ ਗੱਲ ਮਿਹਨਤ ਕਰਿੰਦਾ ਹਾ ਕਈ ਅਜਬ ਜ਼ਿਆ ਮਨਜ਼ਰ ਹਾ ਮੈਂ ਕਰਵਟ ਲਈ ਤੇ ਅੱਖ ਖੁੱਲ ਗਈ ਉਹਾ ਮੈਂ ਤੇ ਉਜੜਿਆ ਗਿਆ ਜੀ ਬਾਈ ਜਾਨ ਕੇ ਮੰਡੀ ਬਾਈ ਸਪੈਸ਼ਲ ਬਰਥਡੇ ਵਾਸਤੇ ਕਿ ਤੇਰੇ ਨਾਲ ਤਾਂ ਮੇਰੀ ਜ਼ਿੰਦਗੀ ਦੀ ਅੱਲਾ ਜਾਣਦਾ ਹੈ ਰੱਬ ਰੰਗੀ ਨੇ ਤੈਨੂੰ ਕਿੱਥਿਆਂ ਹਾਂ ਉਸ ਰਹਿੰਦੇ ਨੂੰ ਆ ਬੈਂਦੀ ਬਹੁ ਤਸਕੀ ਨੇ ਤੇ ਮੱਥਾ ਨਾਲ ਜਹਾਨ ਦੇ ਲਾਈ ਮੱਤਦਾ ਹੈ ਤੇਰੇ ਆਸਰੇ ਤੇ ਮਸਕੀ ਨੇ ਇਸੇ ਕਾਰਨ ਤਾਂ ਹਰ ਇੱਕ ਹੁਕਮ ਤੁਹਾਡਾ ਮੈਂ ਅਕਮਲ ਨੂੰ ਆਮੀ ਨੇ ਕੀ ਬਾਤ ਹੈ ਮਗਰੂਰ ਨਾ ਬਾਣ ਅੱਲਾ ਵਾਹਿਦ ਨੂੰ ਚੰਗੀ ਨੂੰ ਜਿੰਦੀ ਮਗਰੂਰੀ ਮਗਰੂਰ ਨਾ ਬਾਣ ਅੱਲਾ ਵਾਹਿਦ ਨੂੰ ਚੰਗੀ ਨੂੰ ਲੱਗਦੀ ਮਗਰੂਰੀ ਇਹ ਜ਼ਹਿਰ ਹੀ ਨਵੀਆਂ ਸੰਗਤਾਂ ਦੇ ਤੇ ਜਦਾਂ ਵਕਤ ਦਾ ਸਰਗਲ ਮੈਂ ਆਮੂ ਉਹਦਾ ਕਿਉਂ ਨਾ ਯਾ ਕੀਤੀ ਦੂਰੀ ਅਨੀ ਤਾਜ ਦੀ ਬਾਹ ਨਾ ਹੀ ਵੇਲਣੇ ਵਿੱਚ ਕੋਈ ਦਾਨ ਨਹੀਂ ਆਇਆ ਮਜਬੂਰੀ ਸੁਣ ਲੋ ਇਸ਼ਕ ਬਿਮਾਰੀ ਦਾ ਤਾਪ ਕਸਮੇ ਵਾਰੀ ਦਾ ਕੱਚੇ ਘਰ ਨਹੀਂ ਲੁੱਟੀ ਦੇ ਮੋਇਆਂ ਨੂੰ ਨਹੀਂ ਮਾਰੀ ਦੇ ਜੇ ਬੁੰਦੀ ਇਹ ਬੋਲਣ ਲਈ ਕੰਮ ਲੈਂਦੇ ਨੇ ਆਰੀ ਦਾ ਜੇ ਬੁੰਦੀ ਇਹ ਬੋਲਣ ਲਈ ਕੰਮ ਲੈਂਦੇ ਨੇ ਆਰੀ ਦਾ ਪਿਆਰ ਖਰੀਦਣ ਆਇਆ ਸੀ ਮੂੰਹ ਦੇ ਵੇਖ ਬਿਮਾਰੀ ਦੀ ਅਥਰੂ ਪੀੜੇ ਪੈਂਦੇ ਨੇ ਯਾ ਫਿਰ ਦਿਲ ਦੀ ਹਾਰੀ ਸੁਣ ਲੋ ਹਸਨ ਬਾਈ ਸੁਣੇ ਕੋਈ ਨਹੀਂ ਦੇਖ ਕੇ ਕੋਈ ਨਹੀਂ ਸੁਣੇ ਦਿਲ ਕਰਦਾ ਜੀ ਬਾਈ ਕਿ ਤੱਕੇ ਕੋਈ ਨਹੀਂ ਸੁਣੇ ਦਿਲ ਕਰਦਾ ਹੈ ਭੂ ਵਗਣ ਤੇ ਵਾਂਦੇ ਵੇਖਾਂ ਤੇ ਉਹ ਤਾਂ ਆਉਂਦੇ ਲੋਟੇ ਪਾਣੀ ਦੇ ਹੇਠਾਂ ਖਾਲੀ ਜਾਂਦੇ ਵੇਖਾਂ ਤੇ ਪਾਣੀ ਭਰ ਕੇ ਅੱਡਦੀਆਂ ਸਕੀਆਂ ਤੇ ਗੜੇ ਗਾਗਰਾਂ ਠਾਂਦੇ ਵੇਖਾਂ ਉਹ ਦਾਂਦ ਪਿੜਾਣੇ ਗਾਦੀਆਂ ਤੇ ਵਿਆਹ ਦੁੱਧ ਨੂੰ ਭਾਂਦੇ ਮੈਨੂੰ ਪਤਾ ਆਉਂਦਾ ਤੂੰ ਮੈਨੂੰ ਛੱਡ ਵੰਜਣਾ ਹੈ ਤੇਰੇ ਨਾਲ ਇੱਕ ਪੈਰ ਨਾ ਦਿੰਦਾ ਮੈਨੂੰ ਪਤਾ ਆਉਂਦਾ ਤੂੰ ਮੈਨੂੰ ਛੱਡ ਵੰਜਣਾ ਹੈ ਤੇਰੇ ਨਾਲ ਇੱਕ ਪੈਰ ਨਾ ਦਿੰਦਾ ਤੇ ਤੇਰੀਆਂ ਕੀਤੀਆਂ ਚੰਗੀਆਂ ਦਾ ਤੇ ਮੈਂ ਹੱਥੀ ਦਿਲ ਦੇ ਝਾਵਾਂ ਨੂੰ ਕਿਸੇ ਸੂਰਤ ਜ਼ਹਿਰ ਨਾ ਦਿੰਦਾ ਜਿਹੜੀ ਤੂੰ ਕੀਤੀ ਕੋਈ ਹੋਰ ਚੱਕਰ ਦਾ ਮੈਂ ਦਰਕੁਟ ਪੈਰ ਨਾ ਦਿੰਦਾ
ਜੀ ਬਾਈ ਜਾਨ ਕੇ ਸੁੱਕੇ ਖਾ ਵੀ ਵਿਖਾ ਕੇ ਖੁਸ਼ੀਆਂ ਦੇ ਮੇਰਾ ਜੀਵਨ ਨਾ ਮੁਸ਼ਕਿਲ ਕਰ ਸੁੱਕੇ ਖਾ ਵੀ ਵਿਖਾ ਕੇ ਖੁਸ਼ੀਆਂ ਦੇ ਮਿੰਟੀ ਵਿਰਾਹ ਸੁੱਕੇ ਖਾ ਵੀ ਵਿਖਾ ਕੇ ਖੁਸ਼ੀਆਂ ਦੇ ਮੇਰਾ ਜੀਵਨ ਨਾ ਮੁਸ਼ਕਿਲ ਕਰ ਤੇਰੇ ਕੂੜ ਦੇ ਜਾਲ ਚ ਮੈਂ ਨਹੀਂ ਫਸਣਾ ਬੰਨ ਅੱਖੀਆਂ ਦੀ ਜਿਲ ਮਿਲ ਕਰ ਤੇ ਤਾਰੀਖ ਵਫਾ ਦਾ ਲਾਲਚ ਦੇ ਕੇ ਕਈ ਹੋਰ ਦਾ ਮੁਸਤਕ ਬਿਲ ਕਰ ਮੈਂ ਰਜਿਆ ਸੰਗੇਦਾਰੀਆਂ ਤੂੰ ਮੇਰਾ ਕੁਮਲ ਵਾਪਸ ਦਿਲ ਕਰ ਤਨ ਤੰਦੂਰ ਹੱਡਾਂ ਦਾ ਬੰਧਨ ਅਸਾਂ ਹਾਵਾਂ ਨਾਲ ਤਪਾਇਆ ਕੱਪ ਕੱਪ ਬੁਗੀਆਂ ਪੇੜੇ ਕੀਤੇ ਉੱਤੋਂ ਇਸ਼ਕ ਪਲਿਥਣ ਲਾਇਆ ਤਨ ਦੀ ਹਾਂਡੀ ਮਨ ਦਾ ਸਾਲਣ ਤੂੰ ਲੂਣ ਸਬਰ ਦਾ ਪਾਇਆ ਗੁਲਾਮ ਫਰੀਦਾ ਮੈਂ ਤਾਂ ਸਾਰੀ ਤੇਰੀ ਮੁਝੇ ਇਤਬਾਰ ਨਾ ਆਇਆ ਦਿਲ ਮਰ ਕੇ ਦਿਲ ਹਾਰਦਾ ਕਰਦਾ ਹੈ ਸੇਜਾਂ ਤੇ ਵਸੀ ਬੋਏ ਤੇ ਸਮਝਦਾ ਹੀ ਕੋਈ ਨਹੀਂ ਤੇ ਇੱਥੇ ਹਰ ਕੋਈ ਆਪਣੇ ਦਾਤਾ ਹੀ ਕੰਮ ਕਿਸੇ ਦੇ ਸਮਝਦਾ ਹੀ ਕੋਈ ਨਹੀਂ ਤੇ ਹੋਏ ਹਾਲਾਤ ਖਿਆਲ ਜਿਆ ਰਿਹਾ ਆਪਣੇ ਦਮ ਦਾ ਹੀ ਕੋਈ ਨਹੀਂ ਠੁੱਡੇ ਮੁਲਕ ਦੇ ਪੀੜਿਆਂ ਕਰ ਚੜਦੇ ਬੰਦਾ ਪੱਥਰ ਦਾ ਦਮ ਦਾ ਹੀ ਕੋਈ ਨਹੀਂ ਸਾ ਜੇ ਤਈ ਰਹਿ ਤੇਰੀ ਜੁੱਤੀਆਂ ਵਿੱਚ ਬਲਵਾਨ ਤੂੰ ਮੈਂ ਕਿਉਂ ਦੇਖਣਾ ਸਾ ਜੇ ਤਈ ਰਹਿ ਤੇਰੀ ਜੁੱਤੀਆਂ ਵਿੱਚ ਬਲਵਾਨ ਤੂੰ ਮੈਂ ਕਿਉਂ ਝੱਕਣਾ ਇੰਜੇ ਸਮਝੀ ਦੁਨੀਆ ਛੋੜੂਆ ਜਦ ਤੇ ਉਸ ਦੂਈ ਵਾਰੀ ਜੰਮ ਕੇ ਆਵਣਾ ਹੈ ਜੇ ਰਾਹ ਸਾਡਾ ਆਣ ਕੇ ਡੱਕਣਾ ਹੈ ਉਹ ਤੈਨੂੰ ਨਾਲ ਟੁਰਾ ਕੇ ਉਸ ਸਮਝਾਇਆ ਸਕੇ ਲੋਕ ਦਾ ਤੱਕਣਾ ਹੈ ਜੀ ਵਾਹ ਉਸ ਸਮਝਾਇਆ ਸਾ ਸਾਰੇ ਮੋਤਰਾਂ ਉਹਨਾਂ ਦੇ ਕਹਤਾ ਹੈ ਕਿ ਅਨਾਦ ਦੀ ਅੱਗ ਪਈ ਬਲਦੀ ਏ ਬੁਝਾ ਸਕਣਾ ਹੈ ਤਾਂ ਬਿਸਮਿਲਲਾ ਵਫਾ ਦੇ ਪੂਰ ਗੁਰਦੇ ਨੂੰ ਬਚਾ ਸਕਣਾ ਹੈ ਤਾਂ ਬਿਸਮਿਲਲਾ ਮੇਰੇ ਰਸਮ ਮਹਲ ਕੋਈ ਨੂੰ ਤੈਨੂੰ ਮੈਂ ਸਾਫ ਦੱਸ ਛੱਡਿਆ ਏ ਇਹ ਰੁੱਤ ਰੰਗੀਨ ਪੱਖੀਆਂ ਵਿੱਚ ਨਿਗਾ ਸਕਣਾ ਹੈ ਤਾਂ ਬਿਸਮਿਲਲਾ